सत श्री अकाल जी, तुसी देख रहे हो दुआबा मेल ते मैं तुहाडे नाल शालू कुमारी। मुकेरियां दी रहण वाली दृति महाजन ने हासिल किया वर्ल्ड जीनियस रिकॉर्ड्स नाइजीरिया। यह रिकॉर्ड दृति ने इन्नी छोटी उम्र विच अपनी असाधारण यादाश्त शक्ति दी प्रतिभा लई हासिल किया। इस तो पहला भी दृति अपना नाम इंडिया बुक ऑफ रिकॉर्ड च दर्ज करवा मुकेरियां दा नाम नहीं बल्कि पूरे पंजाब दा नाम रोशन कर चुकी है। वर्ल्ड जीनियस रिकॉर्ड्स नाइजीरिया विच नाम दर्ज करवाने तो बाद पंजाब दी इस धी ने पूरे वर्ल्ड विच इंडिया दा नाम रोशन किया है। इस मौके विशेष तौर पर भारत के रक्षा मंत्री श्री राजनाथ सिंह ने दृति के भविख लई शुभकामनावां दित्तियां अते उन्हां कहा कि उन्हां नूं आस है कि आने वाले समय विच अपने देश दे लई होर भी बहुत सारे रिकॉर्ड हासिल करेगी। उत्थे ही इह रिकॉर्ड हासिल करन तो बाद परिवार अते इलाके विच खुशी दी लहर है। दुआबा मेल दे नाल दसूहा तो विमल प्रेशर दी विशेष रिपोर्ट। अच्छा लग रहा है, सैकेंड अचीवमेंट मिली है बेटी नूं विद इन सिक्स मंथ। लास्ट डे दी इंडिया बुक ऑफ रिकॉर्ड च रह चुकी है 2021 विच। हुणे वर्ल्ड जीनियस रिकॉर्ड नाइजीरिया वालों इनू एप्रीसीएशन अवार्ड मिलिया। सैकेंडली नाल ही किड्स चॉइस अवार्ड का टाइटल एंड शार्प मैमरी का टाइटल भी हासिल कर चुकी है। मैं नैचुरली वी आर ऑन द अर्थ, इस टाइम सानू बहुत ज़्यादा खुशी हो रही है। इन्ना सैकेंड अचीवमेंट भी वर्ल्ड लैवल पर हो चुका है। फाइनली नैक्सट आप जरूर अप्लाई करांगे। आ वर्ल्ड जीनियस रिकॉर्ड है, जिदा गिनीस वर्ल्ड रिकॉर्ड हुंदा, वो एज लिमिट हुंदी आफ्टर 18 ईयर्स। ए बिफोर 18 ईयर्स है, लाइक 2 ईयर्स तो लैके 15 ईयर्स तक बच्चे अप्लाई कर सकते। इसलिए इसलिए तां नाम रखा होया वर्ल्ड जीनियस रिकॉर्ड नाइजीरिया वालों सीगा। एक कॉन्टीनेंटल कंट्री हैगी है, उहदे थ्रू ये क्वालीफाई करता है बच्चा। बहुत अच्छा लग्या जो कॉल आई सानू कि लाइक तुहाडा इंटरव्यू सिलेक्शन हो चुकी है, अप्रूवल हो चुका है कि तुहानू अपॉइंटमेंट मिल चुकी है। तो उस टाइम बहुत अच्छा लग्या कि फाइनली साडी जिहड़ी मेहनत है सफल हो चुकी है। दैन आपां दिल्ली गए, उन्हां दे रेजिडेंस ते गए सीगे। उन्होंने बहुत अच्छा सानू वेलकम, ईवन अच्छा अपना टाइम दिता, प्रीशियस टाइम जो उन्होंने कोल हैगा उन्होंने बहुत अच्छा टाइम दिता सानू। ईवन दृति नाल बहुत ज़्यादा उन्होंने गल्लां बातें कीतियां, उन्होंने वेल विशेज दित्तियां। फर्दर उन्होंने लाइक नैक्सट अवार्ड लई भी कहा कि तुसीं नैक्सट अवार्ड जरूर लैके आओ। बहुत अच्छा लग्या सीगा सानू उन्होंने नाल मिल के। बहुत वधिया लग रहा है, तो बहुत अच्छा भी लगा कि बहुत ही जल्दी तुहानू मिलन दा मौका भी मिलिया कि 6 महीने के अंदर अंदर इसने दोबारा अपना जिहड़ा गिनीस बुक विच गिनीस बुक वर्ल्ड गिनीस रिकॉर्ड दे विच अपना नाम दर्ज कराया वा। तो परिवार नूं भी बहुत खुशी हुई है। नहीं सोचा कभी नहीं सी, बट हुण देखदे पए ना, जो कहिंदे सोचा नहीं अचानक मिल जाए और ही खुशी अलग हुंदी है। किवें देखदे हो बच्ची दे अग्गे भविष्य नूं? असीं तां मेहनत करावांगे, होर देखदे हां अग्गे कित्थे तक पहुंचदी है। की सुपना की है बेटी दे? बेटी लई सुपना कि आईएएस ऑफिसर बने।
ਜਦੋਂ ਤੁਹਾਡੀ ਬੇਟੀ ਰਾਜਨਾਥ ਸਿੰਘ ਜੀ ਨਾਲ ਮਿਲੇ ਤੁਸੀਂ ਵੀ ਨਾਲ ਸੀ, ਕੀ ਕਿਹਾ ਉਹਨਾਂ ਨੇ ਤੇ ਕਿਹੋ ਜਿਹਾ ਤੁਹਾਨੂੰ ਦੱਸਿਆ? ਉਹਨਾਂ ਨੇ ਪਹਿਲਾਂ ਤਾਂ ਬਹੁਤ ਇਹਨੂੰ ਬਲੈਸਿੰਗ ਦਿੱਤੀਆਂ ਇਹਨੂੰ ਆਪਣੀਆਂ, ਇੰਨਾ ਅੱਛਾ ਟਾਈਮ ਬਤੀਤ ਕੀਤਾ ਉਹਨਾਂ ਨੇ ਆਪਣਾ, ਬਹੁਤ ਕੀਮਤੀ ਟਾਈਮ ਦਿੱਤਾ ਇਹਨਾਂ ਨੂੰ, ਅਤੇ ਫਿਰ ਬੱਚੇ ਨੂੰ ਅੱਗੇ ਮੋਟੀਵੇਟ ਕੀਤਾ ਕਿ ਹੋਰ ਅੱਗੇ ਵਧੇ, ਕਿ ਆਪਣੀ ਅੱਗੇ ਹੋਰ ਵਰਲਡ ਰਿਕਾਰਡ ਬਣਾਏ, ਅਤੇ ਅੱਛਾ ਲੱਗਾ ਉਹਨਾਂ ਨਾਲ ਵੀ ਮਿਲ ਕੇ। ਜਿਹੜੇ ਤੁਹਾਡੀ ਵੀਡੀਓ ਅੱਜ ਦੇਖ ਰਹੇ ਆ ਹੋਰ ਬੱਚੇ ਜਾਂ ਉਹਨਾਂ ਦੇ ਪੇਰੈਂਟਸ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਮੈਸੇਜ ਇਹੀ ਹੈ ਕਿ ਬੱਚਿਆਂ ਨੂੰ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਟਾਈਮ ਦਿਓ। ਬੱਚਿਆਂ ਦੇ ਜ਼ਰੂਰੀ ਨਹੀਂ ਹੈ ਕਿ ਬੱਚੇ ਸਕੂਲ ਦੇ ਵਿੱਚ ਵੀ ਐਕਟੀਵਿਟੀਜ਼ ਵੀ ਕਰਾਓ, ਕਿ ਜਿੰਨਾ ਬੱਚੇ ਵੱਧ ਤੋਂ ਵੱਧ ਅੱਗੇ ਜਾ ਸਕਣ, ਨੌਲੇਜ ਬੱਚਿਆਂ ਦੀ ਵਧੇ। ਕਿਆ ਨਾਮ ਹੈ ਬੇਟਾ ਆਪਕਾ? ਦਰਿਤੀ। ਬੇਟਾ ਆਪਕਾ ਦੁਬਾਰਾ ਨਾਮ ਵਰਲਡ ਰਿਕਾਰਡ ਮੇ ਆਇਆ ਹੈ, ਕੈਸਾ ਮਹਿਸੂਸ ਹੋ ਰਿਹਾ ਹੈ ਆਪਕੋ? ਸਰ ਬਹੁਤ ਅੱਛਾ ਹੋਇਆ ਹੈ। ਆਪਕੋ ਹਮਾਰੇ ਜੋ ਭਾਰਤ ਕੇ ਡਿਫੈਂਸ ਮਿਨਿਸਟਰ ਹੈ ਰਾਜਨਾਥ ਸਿੰਘ, ਉਹਨੇ ਬੁਲਾਇਆ ਆਪਕੋ, ਕਿਆ ਕਹਾ ਉਹਨੇ? ਉਹਨੇ ਕਿਹਾ ਕਿ ਆਪ ਵਰਲਡ ਰਿਕਾਰਡ ਬਣਾਓ, ਫਿਰ ਹਮ ਆਪਕੋ ਮਿਸਟਰ ਨਰਿੰਦਰ ਮੋਦੀ ਸੇ ਮਿਲਾਏਗੇ। ਆਪਨੇ ਕਿਆ ਕਹਾ ਉਨਕੋ? ਮੈਨੇ ਕਿਹਾ, ਮੈਨੇ ਕਹਾ ਥਾ ਕਿ ਠੀਕ ਹੈ, ਆਪ ਮਿਲਾ ਦੇਣਾ। ਕੈਸਾ ਮਹਿਸੂਸ, ਕੈਸਾ ਹੁਆ ਆਪਕੋ ਸਰ? ਬਹੁਤ ਅੱਛਾ ਹੁਆ। ਆਗੇ ਕਿਆ ਕਰੋਗੇ? ਦੁਬਾਰਾ ਫਿਰ ਕੋਈ ਐਸਾ ਰਿਕਾਰਡ ਬਣਾਓਗੇ? ਯੈਸ ਸਰ। ਮੋਦੀ ਜੀ ਸੇ ਮੁਲਾਕਾਤ ਕਰੋਗੇ? ਯੈਸ। ਕਿ ਆਪ ਨਰਿੰਦਰ ਮੋਦੀ ਜੀ ਸੇ ਅਗਰ ਮਿਲੋਗੇ ਤੋ ਉਨਕੋ ਕਿਆ ਬੋਲੋਗੇ? ਸਰ ਮੈਂ ਬੋਲੂੰਗੀ ਕਿ ਮੈਨੇ ਨਾ ਦਿੱਲੀ ਸੇ ਰਿਕਾਰਡ ਬਣਾਏ, ਮੈਂ ਇਸ ਲਈ ਆਪ ਸੇ ਮਿਲਨੇ ਆਈ ਹੂੰ। ਕਹਿਣਾ ਕੀ ਹੈ, ਬਹੁਤ ਵਧੀਆ ਲੱਗਾ ਇੰਨੀ ਜਲਦੀ ਔਰ ਇੰਨੀ ਛੋਟੀ ਉਮਰ ਦੇ ਵਿੱਚ ਸਾਡੀ ਉਮੀਦ ਤੋਂ ਵੱਧ ਗਾਂਹ ਨਿਕਲ ਗਈ ਹੈ, ਅਸੀਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ। ਅਤੇ ਚਲੋ ਸਾਡੀਆਂ ਬੈਸਟ ਵਿਸ਼ਿਸ ਦੇ ਨਾਲ ਹੈ, ਬਹੁਤ ਗਾਂਹ ਜਾਏ। ਕੀ ਸੁਪਨਾ ਦੇ? ਸੁਪਨਾ ਬਸ ਇਹੀ ਹੈ ਕਿਤੇ ਐਡਮਿਨਿਸਟ੍ਰੇਟਿਵ ਪੋਸਟਸ ਲਈ ਨਿਕਲੇ ਗਾਂਹ, ਵਧੀਆ ਨਾਂ ਰੋਸ਼ਨ ਕਰੇ ਪਰਿਵਾਰ ਦਾ, ਆਪਣੇ ਖਾਨਦਾਨ ਦਾ, ਆਪਣੇ ਮਾਂ ਪਿਓ। ਕਦੀ ਸੋਚਿਆ ਸੀ ਕਿ ਤੁਹਾਡੀ ਬੇਟੀ ਰਾਜਨਾਥ ਜੀ ਸਾਡੀ? ਨਹੀਂ, ਕਦੀ ਨਹੀਂ ਸੋਚਿਆ। ਇਹ ਤਾਂ ਸਾਡੀ ਖੁਸ਼ ਨਸੀਬੀ ਮਤਲਬ ਕਹਿ ਸਕਦੇ ਹੋ, ਕਿ ਡਿਫੈਂਸ ਮਿਨਿਸਟਰ ਆਫ ਇੰਡੀਆ ਦੇ ਨਾਲ ਸਾਡੇ ਬੱਚੇ ਮਿਲ ਕੇ ਆਏ ਹੈ, ਗੱਲਬਾਤ ਕਰਕੇ ਆਏ ਹੈ ਔਰ ਉਹਨਾਂ ਦੀਆਂ ਬੈਸਟ ਵਿਸ਼ਿਸ ਨਾਲ ਲੈ ਕੇ ਆਏ ਹੈ। ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਵੀਡੀਓ ਦੇਖ ਰਹੇ ਹੋ, ਬੱਚਿਆਂ ਨਾਲ ਕੀਤਾ ਜਾਂਦਾ ਭੇਦਭਾਵ ਕੀਤਾ ਜਾਂਦਾ, ਕੀ ਮੈਸੇਜ ਦੇਣਾ ਚਾਹੋਗੇ? ਨਹੀਂ, ਭੇਦਭਾਵ ਵਾਲੀ ਤਾਂ ਗੱਲ ਨਹੀਂ ਹੈਗੀ, ਨਾ ਹੀ ਹੋਣੀ ਚਾਹੀਦੀ ਹੈ। ਬਾਕੀ ਸਾਡੀਆਂ ਤਾਂ ਇਹੀ ਹੈ, ਲੋਕਾਂ ਨੂੰ ਵੀ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਮੈਕਸੀਮਮ ਜਿੰਨਾ ਕੁ ਟਾਈਮ ਹੋ ਸਕਦਾ ਪਰਿਵਾਰ ਨੂੰ ਦਿਓ। ਬਹੁਤ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਮੇਰੀ ਭਤੀਜੀ ਨੇ ਵਰਲਡ ਜੀਨੀਅਸ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਹੈਗਾ ਵੈ, ਅਤੇ ਬਹੁਤ ਉਮੀਦ ਵੀ ਸੀ ਕਿ ਹਾਂ ਕਰਾਏਗੀ, ਕਿ ਆਪਣਾ ਸਾਰਿਆਂ ਸਾਡਾ ਸਾਰਿਆਂ ਦਾ ਨਾਮ ਰੋਸ਼ਨ ਕਰੇਗੀ ਬਹੁਤ ਜ਼ਿਆਦਾ, ਸਾਰਿਆਂ ਨਾਲ ਸਾਰੇ ਇਹਦੇ ਨਾਲ ਕਰਦੇ ਆ, ਇਹ ਵੀ ਸਾਰਿਆਂ ਨਾਲ ਕਰਦੇ ਆ। ਇੰਨੀ ਘੱਟ ਉਮਰ ਦੇ ਵਿੱਚ ਇੰਨੀ ਵੱਡੀ ਮੰਜ਼ਿਲ ਤੱਕ ਪਹੁੰਚ ਜਾਣਾ ਕਿਵੇਂ ਦੇਖਦੇ ਹੋ? ਬਹੁਤ ਵੱਡੀ ਗੱਲ ਹੈਗੀ ਹੈ ਕਿ ਇੱਥੇ ਤੱਕ ਪੁੱਜਾਂ ਸਾਰਿਆਂ ਲਈ, ਕਿ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਸਾਰਿਆਂ ਤੋਂ ਅੱਗੇ ਵੱਧ ਗਈ ਹੈਗੀ ਹੈ ਸਾਡੇ ਫੈਮਿਲੀ 'ਚੋਂ, ਬਹੁਤ ਵੱਡੀ ਵਾਲੀ ਗੱਲ ਹੈਗੀ ਹੈ, ਖੁਸ਼ੀ ਵਾਲੀ ਗੱਲ ਹੈਗੀ ਹੈ। ਭਵਿੱਖ ਦੇ ਲਈ ਵੀ ਬਹੁਤ ਵਧੀਆ ਹੈਗਾ ਵੈ, ਫਿਊਚਰ ਸਾਰੇ ਇਹਦੇ ਨਾਲ ਹੈਗੇ ਆ, ਕਿ ਹਰ ਇਹਦੀ ਖੁਸ਼ੀ ਦੇ ਵਿੱਚ ਕਿ ਫਿਊਚਰ 'ਚ ਅੱਗੇ ਵਧੇ, ਆਪਾਂ ਇਹਦੇ ਨਾਲ ਹੈ, ਜੋ ਵੀ ਹੈ ਅਚੀਵ ਕਰੇਗੀ ਜਾਂ ਜੋ ਵੀ ਹੈ ਕਰਨਾ ਚਾਹੀਦਾ ਆਪਾਂ ਇਹਦੇ ਨਾਲ। ਕੀ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ? ਪਰੇਸ਼ਾਨ ਕਿਉਂ ਹੋ ਰਹੇ ਹੋ? ਅਸੀਂ ਤੁਹਾਡੀ ਮਦਦ ਕਰਾਂਗੇ ਵੀਜ਼ਾ ਲੈਣ ਦੇ ਵਿੱਚ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਸੰਪਰਕ ਕਰੋ, ਜਾਂ ਈ ਪਲੈਨਟ ਆਲਸ ਐਂਡ ਇਮੀਗ੍ਰੇਸ਼ਨ ਦਸੂਹਾ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ।